सियासत व्यापार धर्म ते फिल्म जगत दे नाल हुण कैनेडा ते अमेरिका दी हर वट्टी खबर दे लई हुणे डाउनलोड करो देश दी नंबर वन न्यूज ऐप दैनिक सवेरा टाइम। दैनिक सवेरा टीवी देख रहे सारे दर्शकों का स्वागत है, मैं हाँ पंकज मल। दोस्तों तुहानू अज असी एक अजिहे बजुर्ग माता पिता नाल मिलाउण जा रहे हां जिन्हां दा बेटा कारगिल दे विच देश लई शहीद होया सी, और उस दे नां ते मेरे पिछे तुसीं देख सकदे हो कि पार्क बनी है। पार्क दे हर रोज़ ये बजुर्ग माता पिता जिहड़े ने उह साफ सफाई करदे ने तां कि उहनां दी आस्था जुड़ी है अपने बच्चे दे नाल। उह इस नूं लै के हर रोज़ इत्थों दी साफ सफाई करदे ने अते हर रोज़ इत्थे आ के इत्थे सैर करदे ने अते इत्थे जो भी कूड़ा कटकट जां कोई जिहड़ा ज़्यादा पौधे हो जांदे ने उस दी कटाई करदे ने। असी उहनां दे नाल गल्लबात करन दी कोशिश करदे हां कि उहनां दा की कहना है। बापू जी की कहना चाहुंदे हो, तुहाडा जिहड़ा पोतिया कारगिल दी लड़ाई विच देश लई शहीद होया? वो मेरा लड़का जो है शहीद प्रवीण कुमार जो है कारगिल लड़ाई शहीद होया सी। वैसे तो जाना हर एक नहीं इस दुनिया तो, परंतु फखर की गल है वो जरूर चलिया गया, परंतु कुछ ना कुछ यादगार जो है इतने छड गया। तुसी हर रोज़ आके इतने पार्क की सफाई करते जो, क्यों करते जो, की दिल की आस्था जी? उसका कारण यह है भी वो मेरा लड़का जो सीगा वो जब असी कट्ठे चलते सी तो एम लगते सी असी दोनों भरा हमें, तो वो कारण करके थोड़ा लगाव तो जरूर होंदा। बेशक वो इस वेले इस दुनिया में नहीं है, परंतु वो यादगार तो अपने पास है। तुसी खुद आके हर रोज साफ सफाई करते हो, प्रशासन वालों साफ सफाई नहीं की जाती, किस तरीके वेखते हो? देखो गल इदा पे प्रशासन नूं ते गल दा कोई मतलब भी नहीं है कि आप पार्किंग बनाए उन्होंने मेनटेन कर रखे है। मैं परसनली कई दफा यू साहब नगर पंचायत नाला दे कोल भी गया सी, बेनती की सी, पर उसका कोई इन्ना लाभ नहीं मिलया, ना ही कोई उन्होंने कोई सैटिस्फाई जवाब दिता। तो असी सोचते हैं कम से कम जिन्ना चिर हम जिंदा हाँ उन्ना चिर तो इस थोड़ा मेनटेन करके रख। तुसी खुद भी फौज रहे हो, किहड़े रैंक ते रहे हो, तो किन्ने परिवार का भी पता लगा कि बहुत सारे परिवारक मैंबर जिहड़े फौज रहे, पूरा जिहड़ा परिवार है उही देश लई सेवा करदा? ऐसे है साडा परिवार जो है साडी जो फादर साहब की पिछली पीढ़ी सीगी, फादर साहब वाली पीढ़ी है, उहदे विच दो आदमी मैंबर सन आर्मी च, एक तो ताया साडा करमचंद जी सन जो आर्मी तो पेंशनर आए, दूसरा चाचा साडा मुंशी राम सीगा जो सैकंड वर्ल्ड वार च इतों शहीद हो गए, छोटी उम्र च चले गए, हमने देखा तो नहीं, परंतु साडे फादर साहब या दूसरे ये जरूर दसदे आ भई वो छोटी उम्र च इतों चले गए। उदों बाद असी पंज भरा जो है पंजे ही फौजी है, दो मेरे भतीजे फौजी ने जो सूबेदार पेंशन आ रखे, दो मेरे लड़के सी जिन्हां नूं एक नूं तो मैं BSF च खुद ही भर्ती कराया सी, दूसरा जो है जे मेरे पास आसाम च गया सी भर्ती होने वास्ते, परंतु उस टाइम कोई भर्ती नहीं सी, तो फिर मैं बंगलौर जो अपने वड्डे भरा कोल भर्ती होने वास्ते भेजता और उत्थे ही वह भर्ती होया। अखीरली वार कदों मिल के गया ही बेटा ते की गलबात हुई? ये अनजल दी गल है, जदों आखिरी छुट्टी है कट के गया तकरीबन 2000 च, परंतु जो कुदरत नूं की मंजूर है वह किसी नूं भी नहीं पता, वो जाती जाते समय सानू मिल के भी मिले। अजे तक मन च कोई एहो जी गल रही है कि आखिरी बार मेल भी नहीं होया ते बाद विच शहीद हो गया?
ऐसे जो इस दुनिया में आना एक दिन तो जाना ही है, असी भी जाना है। कोई आज तक मैं देखा नहीं कोई सदा साढ़े गुरु पीर जो है उन्होंने, वो भी इस दुनिया तो चले गए, असी किसी गिनती च नहीं आते। पर कितने ना कितने मन च हुंदा तां हैगा ना, अखीरली वार गल होवे, मिल के गया होवे, मिल के भी नहीं गया, गल भी नहीं हुई ते देश लई शहीद हो गया। वो गल इदा ना, वो थोड़ा साढ़े ना अलग रहिंदा सीगा, तो ओदी मिसेज जेड़े अनपढ़ है बिल्कुल, तो वो इस करके वो नहीं सी चाहती कि वो साढ़े ना मेल मिलाप रखे, परंतु फिर भी वो जाते समय सानू ये कुदरत दा असूल है, उनका वो अंजल साढ़े ना इन्ना ही सी। ਕਿੰਨੀ ਕੁ ਯਾਦ ਆਉਂਦੀ ਆ ਪੁੱਤ ਦੀ, ਜਿਹੜਾ ਹਰ ਰੋਜ਼ ਸਵੇਰੇ ਇੱਥੇ ਸੈਰ ਕਰਨ ਆਉਂਦੇ ਹੋ ਅਤੇ ਸਫਾਈ ਕਰਦੇ ਹੋ, ਕੀ ਮਨ 'ਚ ਅਸਲ 'ਚ ਗੱਲ ਕੀ ਆ? ਗੱਲ ਇਹ ਆ ਬਈ ਇਹੋ ਹੀ ਤਕਰੀਬਨ ਆ ਬਈ, ਅਸੀਂ ਜਿੰਨਾ ਚਿਰ ਜਿੰਦੇ ਆ ਜਿੰਦਾ ਉਹਨਾਂ ਚਿਰ ਤਾਂ ਕਮ ਸੇ ਕਮ ਥੋੜ੍ਹਾ ਬਹੁਤਾ ਇਹਦਾ ਮੂੰਹ ਪਾਰਕਿੰਗ ਦਾ ਠੀਕ ਬਣਾ ਕੇ ਰੱਖੀਏ। ਬਾਕੀ ਭਾਈ ਸਾਹਿਬ ਜੋ ਹਮਾਰੇ ਨਜ਼ਦੀਕ ਰਹਿੰਦੇ ਨੇ, ਇਹਨਾਂ ਨੂੰ ਵੀ ਪੁੱਛ ਸਕਦੇ ਹੋ ਬਈ ਕਿੰਨੀ ਕੁ ਮੈਂ ਮਿਹਨਤ ਕਰਦਾ ਇਹਦੇ ਨਾਲ। ਸਾਡੇ ਨਾਲ ਸ਼ਹੀਦ ਦੇ ਮਾਤਾ ਜੀ ਮੌਜੂਦ ਨੇ। ਮਾਤਾ ਜੀ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪੁੱਤ ਜਿਹੜਾ ਦੇਸ਼ ਲਈ ਸ਼ਹੀਦ ਹੋਇਆ? ਦੇਖੋ ਮਾਵਾਂ ਦੇ ਪੁੱਤ ਜਿਹੜੇ ਆ, ਮਾਵਾਂ ਨੂੰ ਵੀ ਬਹੁਤ ਮਾਣ ਆ ਵੀ ਚਲੋ ਸਾਡਾ ਪੁੱਤ ਸ਼ਹੀਦ ਹੋਇਆ। ਕਈ ਮਾਵਾਂ ਨੇ ਵਿਚਾਰੀਆਂ ਜਿਨ੍ਹਾਂ ਨੇ ਆਪਣੇ ਪੋਤੇ ਇਸ ਦੇਸ਼ ਦੀ ਸੇਵਾ ਵਾਸਤੇ ਭੇਜੇ ਆ, ਅਤੇ ਮੁੜ ਵਾਪਸ ਨਹੀਂ ਘਰ ਆਏ, ਸ਼ਹੀਦ ਹੋ ਗਏ ਆ। ਅਤੇ ਬਾਕੀ ਇਹ ਵੀ ਜਿਹੜਾ ਵਿਛੋੜਾ ਆ, ਇਹ ਸਦਮਾ ਆ, ਇਹ ਮਾਵਾਂ ਨੂੰ ਕਦੀ ਨਹੀਂ ਭੁੱਲਦਾ। ਕਿਉਂ? ਜਨਮ ਦਿੱਤਾ ਹੁੰਦਾ ਮਾਂ ਨੇ, ਕਿਉਂ ਬੱਚਿਆ ਹਰ ਵਕਤ ਬੱਚੇ ਦੀ ਯਾਦ ਤਾਂ ਬਹੁਤ ਆਉਂਦੀ ਆ, ਪਰ ਕਿਸੇ ਵੇਲੇ ਚਲੋ ਮਨ ਨੂੰ ਇੱਧਰ ਉੱਧਰ ਵੀ ਕਰਨਾ ਪੈਂਦਾ ਆ। ਕਿਤੇ ਨਾ ਕਿਤੇ ਮਨ 'ਚ ਇਹ ਵੀ ਗੱਲ ਆਉਂਦੀ ਆ ਕਿ ਅਖੀਰਲੀ ਵਾਰ ਗੱਲ ਨਹੀਂ ਹੋਈ ਤੇ ਆਉਂਦਾ ਆ ਵੀ ਆਖਰੀ ਵਾਰ ਸਾਡੇ ਨਾਲ ਕੋਈ ਗੱਲ ਨਹੀਂ ਹੋਈ, ਤੇ ਉਹਦਾ ਮਰੇ ਦਾ ਸੁਨੇਹਾ ਆ ਗਿਆ। ਮੈਂ ਰੋਟੀ ਪਕਾਉਣ ਡਈ ਸੀਗੀ, ਅਜੇ ਰੋਟੀ ਪਕਾਉਣੀ ਸ਼ੁਰੂ ਕੀਤੀ, ਇੱਕ ਫੁਲਕਾ ਲਾਇਆ, ਬਸ ਇੰਨੇ ਚਿਰ ਨੂੰ ਉਹਦਾ ਸਾਲਾ ਆ ਗਿਆ ਤੇ ਕਹਿਣ ਲੱਗਾ ਵੀ ਪ੍ਰਵੀਨ ਸੀਰੀਅਸ ਆ, ਤੇ ਇਹ ਤੇ ਚਲੇ ਗਏ ਉਹਦੇ ਨਾਲ, ਤੇ ਮੈਂ ਬਸ ਛੱਡ ਕੇ ਉੱਥੇ, ਤੇ ਮੈਂ ਉੱਚੀ ਉੱਚੀ ਰੋਣ ਲੱਗ ਪਈ, ਮੇਰਾ ਬੇਟਾ ਨਹੀਂ ਹੈ, ਮੇਰਾ ਪੁੱਤ ਨਹੀਂ ਹੈਗਾ ਦੁਨੀਆ ਤੇ, ਵੀ ਜਿਹੜਾ ਸੀਰੀਅਸ ਦੱਸ ਕੇ ਗਿਆ ਉਹ ਹੈ ਹੀ ਨਹੀਂ ਇਸ ਦੁਨੀਆ ਦੇ ਉੱਤੇ। ਕਿਤੇ ਨਾ ਕਿਤੇ ਮਾਣ ਵੀ ਮਹਿਸੂਸ ਹੁੰਦਾ ਹੋਊਗਾ ਕਿ ਪੁੱਤ ਜਿਹੜਾ ਮਿਲ ਕੇ ਤਾਂ ਨਹੀਂ ਗਿਆ ਪਰ ਦੇਸ਼ ਲਈ ਜਿਹੜਾ ਸ਼ਹੀਦ ਹੋਇਆ। ਹਾਂਜੀ, ਵੀ ਬਹੁਤ ਮਾਣ ਹੁੰਦਾ ਆ ਵੀ ਚਲੋ ਗਿਆ ਆ, ਕਿਸੇ ਲੇਖੇ ਲੱਗਾ ਆ, ਚਲੋ ਮਾਲਕ ਨੇ ਉਹਨੂੰ ਉਹਦੀ ਲਿਖੀ ਏਦਾਂ ਹੋਏਗੀ ਵੀ ਤੂੰ ਦੇਸ਼ ਲਈ ਤੂੰ ਜਾਣਾ ਆ। ਬਾਕੀ ਇਹ ਨਹੀਂ ਸੋਚਿਆ ਵੀ ਇਸ ਤਰ੍ਹਾਂ ਹੋਵੇਗਾ, ਕਦੀ ਮਨ 'ਚ ਇਹੋ ਜਿਹੀ ਗੱਲ ਕਦੀ ਕੋਈ ਭਾਵਨਾ ਨਹੀਂ ਮੇਰੇ ਆਈ ਸੀਗੀ ਵੀ ਜੋ ਮੈਨੂੰ ਉਹਦਾ ਸੁਨੇਹਾ ਮਿਲਿਆ। ਅੰਕਲ ਦੇ ਨਾਲ ਤੁਸੀਂ ਹਰ ਰੋਜ਼ ਪਾਰਕ ਵਿੱਚ ਸੈਰ ਕਰਨ ਆਉਂਦੇ ਹੋ, ਪ੍ਰਵੀਨ ਕੁਮਾਰ ਦੇ ਨਾਂ 'ਤੇ ਜਿਹੜੀ ਪਾਰਕ ਬਣੀ ਆ, ਅੰਕਲ ਆਪ ਸਾਫ ਸਫਾਈ ਕਰਦੇ ਜੋ ਪਤਾ ਲੱਗਾ ਤੁਸੀਂ ਰੋਕਦੇ ਵੀ, ਕੀ ਕਹਿਣਾ ਚਾਹੁੰਦੇ ਜੋ ਕੀ ਮਨ 'ਚ ਇਹੋ ਜਿਹਾ ਲਗਾਵ ਆ ਜਿਹੜਾ? ਮੈਂ ਰੋਕਨੀ ਆ ਕਿ ਇਹ ਬਿਮਾਰ ਹੋ ਜਾਂਦੀ ਹੈ ਛੇਤੀ, ਗਰਮੀ ਨਹੀਂ ਇਹ ਬਰਦਾਸ਼ਤ ਕਰਦੇ, ਤੇ ਫਿਰ ਸਾਨੂੰ ਵੀ ਮੁਸ਼ਕਲ ਹੋ ਜਾਂਦਾ ਆ ਇਹਨਾਂ ਨੂੰ ਸੰਭਾਲਣਾ ਕਰਨਾ। ਤੁਹਾਨੂੰ ਪਤਾ ਮੇਰਾ ਵੀ ਸਰੀਰ ਬਜ਼ੁਰਗ ਹੀ ਆ, ਤੇ ਇਹਨਾਂ ਨੂੰ ਗੋਡਿਆਂ ਦੀ ਵੀ ਪ੍ਰੋਬਲਮ ਆ, ਤੇ ਦੂਜਾ ਇਹ ਆ ਵੀ ਮਨਾ ਇਹੋ ਕਰਨੀ ਆ ਕਿ ਤੁਸੀਂ ਕਿਉਂ ਜਾਂਦੇ, ਤੁਹਾਨੂੰ ਥੋੜ੍ਹੀ ਚੌਕੀਦਾਰਾ ਦਿੱਤਾ ਹੈ, ਕਰਨ ਜਿਨ੍ਹਾਂ ਨੇ ਬਣਾਈ ਆ ਉਹ ਕਰਨ। ਪਰ ਤੁਹਾਨੂੰ ਨਹੀਂ ਲੱਗਦਾ ਵੀ ਪ੍ਰਸ਼ਾਸਨ ਨੂੰ, ਜਿਹੜੇ ਇੱਥੋਂ ਦਾ ਲੋਕਲ ਪ੍ਰਸ਼ਾਸਨ ਆ, ਉਹਨਾਂ ਨੂੰ ਸਾਫ਼ ਸਫਾਈ ਕਰਨੀ ਚਾਹੀਦੀ ਆ? ਹਾਂਜੀ ਅੰਕਲ ਖੁਦ ਆ ਕੇ ਕਰਨ। ਹਾਂ, ਕਰਨੀ ਤਾਂ ਉਹਨਾਂ ਨੂੰ ਚਾਹੀਦੀ ਜਿਨ੍ਹਾਂ ਨੇ ਬਣਾਈ ਆ, ਜ਼ਿੰਮੇਵਾਰੀ ਤਾਂ ਅਸਲੀ ਉਹਨਾਂ ਦੀ ਆ, ਸਾਡੀ ਤਾਂ ਕੋਈ ਜ਼ਿੰਮੇਵਾਰੀ ਨਹੀਂ। ਤੇ ਬਾਕੀ ਇਹਨਾਂ ਦੀ ਮਰਜ਼ੀ ਆ, ਜਦੋਂ ਚੁੱਪ ਕਰਕੇ ਆ ਜਾਂਦੇ ਆ ਮੈਨੂੰ ਨਹੀਂ ਪਤਾ ਲੱਗਦਾ ਵੀ ਇਹ ਉੱਥੇ ਗਏ ਆ ਜਾਂ ਕਿੱਥੇ ਗਏ ਆ, ਤੇ ਮੈਂ ਤਾਂ ਘਰ ਵੀ ਆਪਣੇ ਚਲੋ ਕੰਮ ਕਾਰ 'ਚ ਲੱਗੀ ਨਹੀਂ ਆ, ਤੇ ਆਪਣਾ ਚਲੋ ਕਰ ਕੁਰ ਕੇ, ਤੇ ਮੈਂ ਜੇ ਆਉਂਦੇ ਹਨ ਪੁੱਛੂੰਗੀ, ਨਹੀਂ ਮੈਂ ਤਾਂ ਉੱਥੇ ਗਿਆ ਹੀ ਨਹੀਂ, ਮੇਰੇ ਅੱਗੇ ਝੂਠ ਬੋਲ ਕੇ ਤੇ ਆਪਣਾ ਟਾਈਮ ਕੱਢ ਲੈਂਦੇ ਆ। ਕੋਈ ਉਹਨਾਂ ਦਾ ਲਗਾਵ ਜੁੜਿਆ ਵਾ ਕੀ ਲੱਗਦਾ ਵਾ, ਇਸੇ ਕਰਕੇ ਉਹ ਆਉਂਦੇ ਆ? ਹਾਂਜੀ, ਉਹ ਤਾਂ ਹੈ ਹੀ ਆ ਵੀ ਚਲੋ ਬੇਟਾ ਆ, ਬੇਟਾ ਆ ਉਹਨਾਂ ਦਾ, ਤੇ ਉਹਨਾਂ ਦਾ ਵੀ ਮਨ ਕਰਦਾ ਆ ਵੀ ਚਲੋ ਮੈਂ ਇਹ ਕਰਾਂ ਕੁਛ ਸਾਫ਼ ਸਫਾਈ, ਤੇ ਮੈਂ ਨਹੀਂ ਹੁਣ ਰੋਕਦੀ, ਮੈਂ ਨਹੀਂ ਆ ਚਲੋ ਜਾਂਦੇ ਆ ਤੇ ਜਾਣ, ਵੀ ਚਲੋ ਕਰਦੇ ਆ ਸੇਵਾ ਤੇ ਚਲੋ ਕੋਈ ਗੱਲ ਨਹੀਂ। ਹਾਂਜੀ।
ਇੱਥੇ ਲੋਕ ਜਿਹੜੇ ਵਾ ਸੈਰ ਕਰਨ ਵੀ ਆਉਂਦੇ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਤੁਸੀਂ ਡੇਲੀ ਸੈਰ ਕਰਨ ਆਉਂਦੇ ਹੋ, ਤੁਸੀਂ ਵੇਖਦੇ ਹੋ ਕਿ ਇਹ ਬਜ਼ੁਰਗ ਜਿਨ੍ਹਾਂ ਦਾ ਬੇਟਾ ਕਾਰਗਿਲ ਦੀ ਦੇਸ਼ ਲਈ ਸ਼ਹੀਦ ਹੋਇਆ ਸੀ, ਆ ਕੇ ਇੱਥੇ ਸੈਰ ਕਰਦੇ ਨੇ, ਖੁਦ ਹੀ ਜਿਹੜਾ ਵਾ ਉਹ ਸਾਫ਼ ਸਫਾਈ ਕਰਦੇ ਨੇ। ਜੀ ਦੇਖੋ, ਮੈਂ ਇਹਨਾਂ ਨੂੰ ਕਾਫ਼ੀ ਟਾਈਮ ਤੋਂ ਜਾਣਦਾ ਕਿਉਂਕਿ ਸਾਡੇ ਇੱਕ ਗੁਆਂਢੀ ਵੀ ਨੇ, ਅਤੇ ਇਹ ਮਤਲਬ ਲਗਭਗ ਪਿਛਲੇ 3-4 ਸਾਲ ਤੋਂ ਮੈਂ ਰੈਗੂਲਰ ਦੇਖਦਾ ਕਿ ਇਹ ਡੇਲੀ ਸਵੇਰੇ ਔਰ ਸ਼ਾਮ 2 ਟਾਈਮ ਆ ਕੇ ਪੱਕਾ ਹੀ ਇੱਥੇ ਮੇਨਟੇਨੈਂਸ ਕਰਦੇ ਪਾਰਕ ਦੀ, ਜਿੰਨਾ ਵੀ ਘਾਹ ਫੂਸ ਵਗੈਰਾ ਵਾ ਜਾਂ ਹੋਰ ਹੈ। ਔਰ ਈਵਨ ਮੈਂ ਇੱਥੋਂ ਤੱਕ ਦੇਖਿਆ ਕਿ ਸਟਾਰਟਿੰਗ 'ਚ ਇਹਨਾਂ ਨੇ ਛੋਟੇ ਛੋਟੇ ਪੌਦੇ ਹੁੰਦੇ ਸੀ, ਅੱਜ ਪੌਦੇ ਬਹੁਤ ਵੱਡੇ ਹੋ ਗਏ ਨੇ। ਸਟਾਰਟਿੰਗ ਜਦੋਂ ਛੋਟੇ ਛੋਟੇ ਹੁੰਦੇ ਸੀ ਫੁੱਟ ਫੁੱਟ ਦੇ, ਇਹ ਲਿਫਾਫਿਆਂ 'ਚ ਪਾਣੀ ਭਰ ਭਰ ਕੇ, ਅਤੇ ਜਿੱਥੋਂ ਤੱਕ ਪਾਣੀ ਨਹੀਂ ਸੀ ਜਾਂਦਾ ਉੱਥੇ ਆ ਕੇ ਲਿਫਾਫਿਆਂ 'ਚ ਪਾਣੀ ਭਰ ਕੇ ਅਤੇ ਉਹਨਾਂ ਨੂੰ ਪਾਣੀ ਪਾ ਪਾ ਕੇ ਅਤੇ ਮਤਲਬ ਵੱਡਿਆਂ ਕੀਤਾ, ਇਹਨਾਂ ਨੇ ਬਹੁਤ ਮਿਹਨਤ ਕੀਤੀ ਆ। ਬਾਕੀ ਚਲੋ ਥੋੜ੍ਹਾ ਜਿਹਾ ਪ੍ਰਸ਼ਾਸਨ ਨੂੰ ਚਾਹੀਦਾ ਕਿ ਜੇ ਬਣਾਈਆਂ ਨੇ, ਜਾਂ ਲੱਗਦਾ ਪ੍ਰਸ਼ਾਸਨ ਦੀ ਨਾਕਾਮੀ ਆ ਇਹ, ਕਿ ਬਿਲਕੁਲ ਦੇ ਨਾਲ ਤਹਿਸੀਲਦਾਰ ਦਾ ਘਰ ਹੈ ਉਧਰਲੇ ਬੰਨੇ ਜਿਹੜੀ ਆ ਤਹਿਸੀਲ ਕੰਪਲੈਕਸ। ਜੀ ਬਿਲਕੁਲ, ਦੇਖੋ ਇਹ ਇੱਕ ਸੈਂਟਰਲਾਈਜ਼ ਪੋਜੀਸ਼ਨ ਜਿੱਥੇ ਇਹਨਾਂ ਨੇ ਕੂੜਾ ਕੱਟ ਕਰ ਸੁੱਟਿਆ ਵਾ, ਅਤੇ ਸਾਰਾ ਕੁਛ ਦੇਖੋ ਕੰਪਲੈਕਸ ਹੈ, ਇੱਧਰ ਕੁਆਟਰ ਨੇ ਸਰਕਾਰੀ, ਲੋਕ ਰਹਿ ਰਹੇ ਨੇ ਇੱਥੇ, ਸ਼ਾਮ ਨੂੰ ਸਵੇਰੇ ਈਵਨ ਬੱਚੇ ਜਿਹੜੇ ਆ ਬਹੁਤ ਖੁਸ਼ ਹੁੰਦੇ ਇੱਥੇ, ਕਿਉਂਕਿ ਪਾਰਕ ਬੜੀ ਸੋਹਣੀ ਇਹਨਾਂ ਨੇ ਅੰਕਲ ਨੇ ਮੇਨਟੇਨ ਕੀਤੀ ਹੈ। ਔਰ ਸਾਰੇ ਅਸੀਂ ਵੀ ਚਲੋ ਸਵੇਰੇ ਸ਼ਾਮ ਜਦੋਂ ਆਉਂਦੇ ਹਾਂ ਅਤੇ ਸਾਨੂੰ ਮਤਲਬ ਲਾਗੋਂ ਕੂੜੇ ਦੀ ਬਹੁਤ ਸਮੈਲ ਆਉਂਦੀ ਹੈ, ਦੇਖੋ ਕਿੰਨਾ ਢੇਰ ਲੱਗਾ ਪਿਆ ਇੱਥੇ। ਪ੍ਰਸ਼ਾਸਨ ਨੂੰ, ਹੋ ਸਕਦਾ ਪ੍ਰਸ਼ਾਸਨ ਉਹਨਾਂ ਨੂੰ ਕਹਿੰਦਾ ਹੋਵੇ ਜਿਹੜੇ ਇੱਥੇ ਸਫਾਈ ਕਰਮਚਾਰੀ ਨੇ, ਵੀ ਇਹਨਾਂ ਨੂੰ ਕੋਈ ਸਪੈਸ਼ਲ ਜਗ੍ਹਾ ਬਣਾਈ ਹੋਵੇ, ਬਟ ਅਸੀਂ ਤਾਂ ਪਿਛਲੇ 3-4 ਸਾਲ ਤੋਂ ਦੇਖ ਰਹੇ ਕਿ ਇੱਥੇ ਡੰਪ ਬਣਾਤਾ ਇਹਨਾਂ ਨੇ, ਔਰ ਇਹ ਗੰਦਗੀ, ਔਰ ਇੱਥੇ ਇੰਨੇ ਕੁੱਤੇ ਆ ਜਾਂਦੇ ਆ ਜੀ, 10-15 ਕੁੱਤੇ ਕਿਸੇ ਟਾਈਮ ਹੁੰਦੇ ਨੇ, ਉਹ ਮੰਨ ਲਓ ਸਵੇਰੇ ਮਾਰਨਿੰਗ ਟਾਈਮ ਕੋਈ 4 ਵਜੇ ਆ ਰਿਹਾ ਕੋਈ ਸੈਰ ਕਰਨ ਵਾਸਤੇ, ਉਹ ਲੋਕਾਂ ਨੂੰ ਪੈਣ ਦੀ ਕੋਸ਼ਿਸ਼ ਕਰਦੇ ਨੇ ਜੀ, ਬੱਚੇ ਜਿਹੜੇ ਇਹਨਾਂ ਦਾ ਜੀਣਾ ਮੁਹਾਲ ਹੋਇਆ ਇੱਥੇ। ਭਾਜੀ ਤੁਸੀਂ ਵੀ ਲੋਕਲ ਰਹਿਣ ਵਾਲੇ ਹੋ, ਹਰ ਰੋਜ਼ ਵੇਖਿਆ ਵੀ ਇੱਥੇ ਸੇਵਾ ਸੈਰ ਕਰਨ ਆਉਂਦੇ ਹੋ, ਹੁਣ ਵੀ ਅਸੀਂ ਵੇਖਿਆ ਕਿ ਤੁਸੀਂ ਸੈਰ ਕਰ ਰਹੇ ਸੀ। ਸਰਕਾਰ ਨੂੰ ਜਿਹੜਾ ਵਾ ਫੌਜ ਜਿਹੜੇ ਸ਼ਹੀਦ ਹੋਇਆ ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜੇ ਉਹਨਾਂ ਦਾ ਮਾਣ ਸਨਮਾਨ ਨਹੀਂ ਦਿੱਤਾ ਜਾਂਦਾ। ਹਾਂਜੀ ਜੀ ਬਿਲਕੁਲ, ਜਿਹੜੇ ਅੱਜ ਹੁਣ ਗਲਵਾਨ ਘਾਟੀ ਦੇ ਵਿੱਚ ਆਪਣੇ ਜਵਾਨ ਸ਼ਹੀਦ ਹੋਏ ਆ, ਕੁਛ ਦਿਨਾਂ ਲਈ ਇਹ ਸਨਮਾਨ ਉਹਨਾਂ ਨੂੰ ਜ਼ਰੂਰ ਦੇ ਦਿੱਤਾ ਆ, ਅਖਬਾਰਾਂ ਦੀਆਂ ਸੁਰਖੀਆਂ ਵਿੱਚ ਵੀ ਉਹ ਜਵਾਨ ਰਹਿਣਗੇ, ਪਰ ਕੁਛ ਸਮਾਂ ਪਾ ਕੇ ਉਹ ਸਾਰਾ ਕੁਛ ਫਿਰ ਉੱਥੇ ਦਾ ਉੱਥੇ ਹੀ ਰਹਿ ਜਾਣਾ। ਇਸ ਕਰਕੇ ਪ੍ਰਸ਼ਾਸਨ ਤੋਂ, ਪੰਜਾਬ ਗੌਰਮੈਂਟ ਤੋਂ, ਸੈਂਟਰ ਗੌਰਮੈਂਟ ਤੋਂ ਮੇਰੀ ਪੁਰਜ਼ੋਰ ਅਪੀਲ ਆ, ਮੰਗ ਆ, ਰਿਕੁਐਸਟ ਆ ਕਿ ਜਿੱਥੇ ਵੀ ਜਵਾਨਾਂ ਦੇ ਨਾਂ 'ਤੇ ਪਾਰਕ ਬਣੇ ਆ ਜਾਂ ਕੋਈ ਉਹਨਾਂ ਨੇ ਉਹਨਾਂ ਦਾ ਬਣਾਇਆ ਵਾ, ਉਹਨਾਂ ਦੀ ਯਾਦਦਾਸ਼ਤ ਬਣਾਈ ਆ, ਉਹਨੂੰ ਪ੍ਰੋਪਰ ਤਰੀਕੇ ਦੇ ਨਾਲ ਮੈਂਟੇਨੈਂਸ ਕੀਤਾ ਜਾਏ, ਉਹਦਾ ਪ੍ਰੋਪਰ ਬਣਦਾ ਮਾਣ ਸਨਮਾਨ ਕੀਤਾ ਜਾਵੇ। ਇਹ ਸੀ ਕਾਰਗਿਲ ਸ਼ਹੀਦ ਪਰਿਵਾਰਕ ਮੈਂਬਰ ਜਿਨ੍ਹਾਂ ਨੇ ਦੱਸਿਆ ਵਾ ਕਿ ਉਹ ਹਰ ਰੋਜ਼, ਜਿਹੜੇ ਤੁਹਾਨੂੰ ਵੀ ਦੱਸ ਦਈਏ ਕਿ ਇਹ ਬਜ਼ੁਰਗ ਜਿਹੜੇ ਹਰ ਰੋਜ਼ ਪਾਰਕ ਵਿੱਚ ਆਪਣੇ ਪੁੱਤ ਦੀ ਕਿਤੇ ਨਾ ਕਿਤੇ ਇਹਨਾਂ ਨੂੰ ਯਾਦ ਹੁੰਦੀ ਹੈ, ਆਪਣੀ ਯਾਦ ਨੂੰ ਯਾਦ ਦੇ ਵਿੱਚ ਇਹ ਹਰ ਰੋਜ਼ ਜਿਹੜਾ ਪਾਰਕ ਦੇ ਵਿੱਚ ਆਉਂਦੇ ਨੇ ਅਤੇ ਇੱਥੇ ਸੈਰ ਕਰਦੇ ਨੇ ਅਤੇ ਖੁਦ ਹੀ ਇਹ ਜਿਹੜੀ ਆ ਸਾਫ਼ ਸਫਾਈ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਦੇ ਆਲੇ ਦੁਆਲੇ ਇੱਧਰ ਤਹਿਸੀਲਦਾਰ ਦਾ ਜਿਹੜਾ ਰਿਹਾਇਸ਼ ਹੈ ਅਤੇ ਇੱਧਰ ਤਹਿਸੀਲ ਕੰਪਲੈਕਸ ਹੈ, ਪਰ ਇੱਥੋਂ ਦੀ ਜਿਹੜੀ ਸਾਫ਼ ਸਫਾਈ ਆ ਉਹ ਬਿਲਕੁਲ ਨਾ ਮਾਤਰ ਹੈ। ਅਸੀਂ ਵੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਉਹ ਆ ਕੇ ਇੱਥੇ ਸਾਫ਼ ਸਫਾਈ ਰੱਖਣ ਤਾਂ ਜੋ ਸ਼ਹੀਦ ਜਿਹੜੇ ਵਾ ਉਹਨਾਂ ਨੂੰ ਚੰਗੀ ਤਰ੍ਹਾਂ ਮਾਣ ਸਨਮਾਨ ਦਿੱਤਾ ਜਾ ਸਕੇ। ਅਸੀਂ ਵੀ ਦੈਨਿਕ ਸਵੇਰਾ ਵੱਲੋਂ ਕਾਰਗਿਲ ਦੇ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਨੂੰ ਸਲਾਮ ਕਰਦੇ ਹਾਂ। ਆਲ ਵਰਲਡ ਓਪਨ ਚੈਲੰਜ 17 ਟਾਈਮ ਗੋਲਡ ਮੈਡਲਿਸਟ ਮੀਆਂ ਰਫੀਕ ਮੁਹੰਮਦ, ਪੰਡਿਤ ਮੌਲਵੀ ਬੇਗਮ ਤਾਂਤਰਿਕ, ਇਹਨਾਂ ਚੋਰਾ ਠੱਗਾਂ ਤੋਂ ਸਾਵਧਾਨ, ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ 'ਚ ਅਨਬਨ, ਵਿਦੇਸ਼ 'ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਵਿੱਚ ਸਮਾਧਾਨ, ਫ੍ਰੀ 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 ਮੀਆਂ ਰਫੀਕ ਮੁਹੰਮਦ, ਮੋਬਾਈਲ 84374 94648, 84374 94648।